चलो अंकल जी आ जाओ फिर। 3 2 1 धन्यवाद का जिंदाबाद धन्यवाद का जिंदाबाद। देखो इस वीर सेव दा टाइम आ, सारे आ गए ते इधर स्नान करदे। वेलकम बैक टू न्यू व्लॉग। तो हूँ असं चलिया दिल्ली जाना पैना, बड़ी एमरजेंसी ना तैयार होया, सीधा जलंधरों आए हैं। वीडियो नहीं एडिट की थी, ट्रेन च ही करूँगा फिर उत्थे अपलोड कर दूंगा। शॉपिंग करके आया हूँ, अगला व्लॉग आ रहा है दिल्ली चले हाँ, क्योंकि किसान का डैडी होना मोढ़ा बहुत पीड़ हों, तो मैं जाना ड्यूटी, क्योंकि जो कि अपने कानून आ वो तो वापस हो गए, पर किसानों ने एक बार फिर तो जाना वा। पहला जाते रहे डैडी हुणी गए, बिचों हफ्ता हफ्ता ला के आते रहे पहला, फिर अं भी गए ही याद आ। तो हूँ फतेह तो हो गया वा, पैकिंग पूरी आवे कर ली, कंबल कुंबल पिंड ना चलिया वा, तो सारे घर चो एक एक दो दो जाने जरूर जाते, तो साढ़े घर च मैं चलिया। चलो अस अं पहुँच गए अपने स्टेशन पर पहुँच गया, तो हूँ उत्थे दिल्ली जाके तुम्हें सीधा मिलेंगे। इतों पहुँचा गया अं फिरोजपुर, फिरोजपुर तो गड्डी लावे पंजाब मिल, पंजाब मिल ही है ना, पंजाब मिल तो सीधा दिल्ली, दिल्ली मिलेंगे हूँ तुम। हाँ देखो गाइस हाल की बनया पिया, अंग्रेजों का टाइम का बनया, 1955-56 इतने का लगता बनया। देखो आमली जड़े इन्हें इतों बूह ही पट के लै गए, आखो आखो। अस अं पहुँच गया ट्रेन में बैठ गया, हूँ तुम्हें सीधा मिलेंगे दिल्ली में, ठीक है। जाके पहुँच के फिरोजपुर तो बाद चो दिल्ली पहुँचा गए। चार जने आ, 1 2 3 4 चलो गाइस फिरोजपुर पहुंच गया, गड्डी एह ही पंजाब मेल, पंजाब मेल तो जाना टिकट तो बिना जाना वा, क्योंकि किसानी का झंडा ट्रेन अपनी आ। चलो हुण तुहानू मिलांगे, ये पहुंचूगी सवेरे 4 बजे। चलो गाइस सानू बहुत ही वधिया जगह मिल गई इत्थे ट्रेन दे विच, आ देखो उपर आ मैं सब तो ठीक है। तो इधर सतबीर सिंह जिन्हें गां नू टीके टुके लाए सी, कुल्ला भाई गाइस देखो बूट बाट ला लिया, हुण सौण दीआं तैयारियां। बूट बूट देखो कित्थे रखे, उपर पक्खियां दे उपर रखे होए सब ने। इत्थे टाइम पास सीधा होना, बैठ के मूंगफली खाई जांदे आ, भई मूंगफली कोल ते ओह लफाफा भरिया होया साडे कोल, फुल लफाफा, ठीक है। चलो गाइस अं बहादुरगढ़ पहुँच गए हाँ, कभी जड़िया अं सीटा अं सुते वो आके जिन्हों सीटा होंगे अं सू फिर ठा दें, फिर अं सौ जाने कि होर इदा इदा रात क्ढ ली। 4 बज गया सवेर दे, बहा सीटा तो नहीं मिली। हाँ मैं दसता बहादुरगढ़ पहुँच गए हूँ, आप सीधा उत्थे जाना हूँ, धरने च मिला के जाके तुरे जाते सारे धरन च। गाइस अं स्टेशन के कोल आके खड़े हुए हैं, सानू कोई आटो नहीं लभदा पिया। सिंघू बॉर्डर चक्री बॉर्डर नू जान नू तो बहुत आटो आ, पर सिंघू बॉर्डर जान नू कोई आटो नहीं लभ्या, अजे लभा कोई। चलो गाइस अं पहुँच गया अंदर, आ साडा एसी उसी भी लगा हुआ है सारा। गाइस सवेर का टाइम हो गया, 7 बज गया, आ देख लो इदा दियां बनाईया हुई सारे किसानों ने, जिन्ना जिन्ना भी ना, आ वेख लो बांस दियां बना बना के झोंपड़ियां बनाइया बड़िया सोहनिया। अंदरों तुहानू मैं दिखाता है ना, कई ट्रालियां च बैठे आ, सवेरे चाह पी लिया, हुण असीं चलने आ घूमण फिरन, है ना। चा हुण कदों घरे जाना सब ने, 4 तरीक, 4 तरीक, 4 तरीक नूं सारिआं ने चल जाना घरे। आ देखो गाइस जदों अं आप आए सी ना दिल्ली तो, दिल्ली तो अपने धरने चाने पे अं इदा मारते पे सीगे किसानां नूं, ठीक है। वॉयलेंस वॉयलेंस ये क्रिएट करते पे सगों, आ देखो डंडे मारते पे ही संघर्ष देख लो, ट्रालियां के उपर ही एसी फिट किए हुए, ओ देखो ठीक है। अं सवेर की सैर कर लग पे हाँ शुरू, कितों तक है वेख चले हैं, पर यह तो 7-8 किलोमीटर तक लगातार आ, लम्मा जाना पैना। फतेह हो गया जी, खुश हो फतेह कैसे हो गया? हाँ जी, और क्या रह वो रह गई, कुछ कमियां रह गई है, कुछ कमियां रह गई है। ताऊ जी हल करके जाना है। हाँ जी बिल्कुल ठीक है, हल करके जाना है। जय किसान आंदोलन। चलो जी वाओ, इधर ताऊ जी का हुक्का देखो, हुक्के ना इन्हों एनर्जी मिलती ताऊ जी ने। सवेरे अपने पंजाबी चाह पीते हैं, तो इधर हरियाणे वाले ताऊ जी देखो सवेरे सवेरे हर एक का वक्रा वक्रा हुक्का लेके जाते पे अंदर, ठीक है, हुक्का पीन लगे। चलो गाइस सवेर की चाह के नाल चुस्कियां के नाल गुड मॉर्निंग, गुड मॉर्निंग भाई। हाँ ढोलना दी चीयर्स।
ਹੁਣ ਅਸੀਂ ਸਵੇਰੇ ਸ਼ਿਫਟ ਹੋਣ ਲੱਗੇ ਹਾਂ ਯਾਰ ਇਹ ਮੋਟਰਸਾਈਕਲ ਹੀ ਕਿਹੜਾ ਭਜਾਈ ਜਾਂਦੇ ਹੁਣ ਅਸੀਂ ਸ਼ਿਫਟ ਹੋਣ ਲੱਗੇ ਹਾਂ ਦੂਜੇ ਆਪਣੇ ਦੂਜੇ ਮੋਰਚੇ ਵਿੱਚ ਅਤੇ ਉਹ ਜਿਹੜਾ ਮੋਰਚਾ ਸੀ ਉੱਥੋਂ ਅਸੀਂ ਉੱਠ ਕੇ ਦੂਜੇ ਮੋਰਚੇ ਵਿੱਚ ਸ਼ਿਫਟ ਹੋਣ ਲੱਗੇ ਹਾਂ ਠੀਕ ਹੈ ਚੱਲਦੇ ਹਾਂ ਹੁਣ ਸਿੱਧਾ ਆਹ ਵਾਲੇ ਨਵੇਂ ਮੋਰਚੇ ਵਿੱਚ ਚਲੋ ਗਾਇਸ ਆਪਦਾ ਸਾਰਾ ਸਮਾਨ ਲੈ ਲਿਆ ਅਸੀਂ ਤਾਂ ਅੱਗੇ ਅਗਲੇ ਮੋਰਚੇ ਵਿੱਚ ਯਾਰ ਬੋਲਣ ਹੀ ਨਹੀਂ ਦਿੰਦੇ ਅੱਜ ਤਾਂ ਮੈਨੂੰ ਸੱਚੀ ਇੰਨਾ ਡਿਸਟਰਬ ਹੁੰਦਾ ਪਿਆ ਨਾ ਅੱਜ ਮੈਂ ਅਗਲੇ ਮੋਰਚੇ ਵਿੱਚ ਚੱਲੇ ਹਾਂ ਠੀਕ ਆ ਸਾਰਾ ਸਮਾਨ ਲੈ ਕੇ ਓਹੋ ਇਹ ਵੀਡੀਓ ਬੜੀ ਜਾਂਦੀ ਰੋਜ਼ ਗਾਇਸ ਆ ਸਾਡਾ ਇੱਥੇ ਹੀ ਰਾਤ ਨੂੰ ਗੁਜ਼ਾਰਾਂਗੇ ਰਾਤ ਅਤੇ ਹੁਣ ਪੂਰੇ ਤਿਆਰ ਹੁੰਦੇ ਪਿਆ ਰੋਟੀ ਖਾਣ ਚੱਲੇ ਹਾਂ ਪ੍ਰਸ਼ਾਦਾ ਛਕਣ ਚੱਲੇ ਹਾਂ ਅਤੇ ਉਸ ਤੋਂ ਬਾਅਦ ਸਟੇਜ 'ਤੇ ਜਾ ਕੇ ਬਹਿਣਾ ਵਾ 4 ਵਜੇ ਛੁੱਟੀ ਹੋ ਜਾਣੀ ਸਾਨੂੰ ਫਿਰ ਦੇਖਦੇ ਕੀ ਕਰਨਾ ਚਲੋ ਗਾਇਸ ਹੁਣ ਅਸੀਂ ਚੱਲੇ ਹਾਂ ਪੂਰੀ ਵੱਡੀ ਸਟੇਜ ਵੱਲ ਚੱਲੇ ਹਾਂ ਇਸ ਤੋਂ ਬਾਅਦ 'ਚ ਅਸੀਂ ਲੰਗਰ ਛੱਕ ਕੇ ਫਿਰ ਆਪਾਂ ਆ ਕੇ ਮਿਲਾਂਗੇ ਤੁਹਾਨੂੰ 4 ਵਜੇ ਠੀਕ ਹੈ ਪਹਿਲਾਂ ਹੁਣ ਆਪਾਂ ਚੱਲੇ ਹਾਂ ਸਟੇਜ ਵੱਲ ਚਲੋ ਗਾਇਸ ਹੁਣ ਅਸੀਂ ਛਕਣ ਲੱਗੇ ਹਾਂ ਪ੍ਰਸ਼ਾਦਾ ਛਕਣ ਲੱਗੇ ਹਾਂ ਤਿੰਨੇ ਜਾਣੇ ਚਲੋ ਗਾਇਸ ਅਸੀਂ ਭੋਜਨ ਭੁਜਨ ਛੱਕ ਕੇ ਹੁਣ ਆ ਗਏ ਹਾਂ ਸੇਲ ਵਿੱਚ ਆ ਗਏ ਹਾਂ ਬੂਟਾਂ ਲਈ ਲੈਣੇ ਕੁਛ 300 ਰੁਪਈਏ ਦਾ ਇੱਕ ਬੂਟ ਆ ਹਾਂ ਮਤਲਬ ਇੱਕ ਜੋੜੀ ਚਲੋ ਗਾਇਸ ਪੂਰਾ ਘੁੰਮ ਲਿਆ ਪੂਰਾ ਥੱਕ ਗਏ ਵੱਡੀ ਸਟੇਜ 'ਤੇ ਵੀ ਅਸੀਂ ਘੰਟਾ ਇੱਕ ਬੈਠ ਕੇ ਆ ਗਏ ਹੁਣ ਘੋੜੇ ਘੋੜੇ ਦੇਖ ਕੇ ਫਿਰ ਚੱਲਦੇ ਘਰਾਂ ਨੂੰ ਆਹ ਦੇ ਉਹ ਪੁਰਾਣਾ ਹੀ ਜਦੋਂ ਅਸੀਂ ਆਏ ਸੀ ਗਿਆ ਫੌਜੀ ਉਹ ਰਹਿ ਨਹੀਂ ਗਏ ਕੋਈ ਬਸ ਦੇਖਦੇ ਹਾਂ ਵੈਸੇ ਇੱਕ ਮਿੰਟ ਅੱਗੇ ਜਾ ਕੇ ਆਹ ਦੇਖ ਲਓ ਪਹਿਲਾਂ ਆਪਣਾ ਇੱਧਰ ਵੀ ਸੀ ਪਤਾ ਤੈਨੂੰ ਮੋਰਚਾ ਅਸੀਂ ਆਉ ਉੱਥੇ ਸਟੇਜ 'ਤੇ ਸੀ ਉੱਧਰ ਬੰਦ ਹੋ ਗਿਆ ਹੁਣ ਨਹੀਂ ਚੱਲਦਾ ਚੱਲਦਾ ਵਾ ਅੱਛਾ ਠੀਕ ਆ ਆ ਬਈ ਇੱਧਰ ਆਰਮੀ ਵਾਲੇ ਹੋ ਗਏ ਉਹ ਗਾਇਸ ਸਕਿੱਲ ਵੇਖੋ ਕਿੰਨੇ ਤਿੱਖੇ ਕੱਢੇ ਹੋਏ ਉਹ ਦੇਖੋ ਪਰ ਹੁਣ ਕਿੰਨੇ ਜਾਣਾ ਪਾਰ ਕਰਨ ਦੀ ਲੋੜ ਹੀ ਨਹੀਂ ਹੈਗੀ ਹੈ ਨਾ ਮਾਈ ਗੋਡ ਗਾਇਸ ਅਸੀਂ ਨਾ ਨਹਾਉਣ ਨੂੰ ਟੈਂਕੀ ਸਾਫ਼ ਕਰਦੇ ਪਏ ਇੱਥੇ ਨਹਾਉਣ ਨੂੰ ਬਣਾਇਆ ਸੀ ਤਾਂ ਇੰਨਾ ਮਤਲਬ ਰੇਤਾ ਕੱਢਦੀ ਰਹੀ ਆ ਮੋਟਰ ਸਵੇਰ ਦਾ ਟਾਈਮ ਹੋ ਗਿਆ ਗੁੱਡ ਮੋਰਨਿੰਗ ਅਤੇ ਸਾਰੀ ਰਾਤ ਸਾਨੂੰ ਮੱਛਰ ਲੜੀ ਗਿਆ ਮੱਛਰ ਲੜੀ ਗਿਆ ਮੱਛਰ ਲੜਨ ਦੀ ਜਗ੍ਹਾ ਇਹ ਸੀਗਾ ਉੱਧਰ ਹੈਗਾ ਗੰਦਾ ਖਾਲਾ ਮਤਲਬ ਪਾਣੀ ਆਉਂਦਾ ਨਾ ਬੈਕ ਸਾਈਡ ਅਤੇ ਇੱਥੇ ਸਾਡੇ ਲੱਗੇ ਹੋਏ ਆਵੇ ਰੂਮ ਬਣੇ ਹੋਏ ਆ ਅਤੇ ਇਹਨਾਂ 'ਚ ਮੱਛਰ ਆ ਉੱਡ ਉੱਡ ਕੇ ਇੰਨਾ ਲੜਿਆ ਆਹ ਸਾਡਾ ਕੁੱਲਾ ਵੀਰ ਪਤਾ ਕੀ ਕਰਦਾ ਸੀ ਰਾਤ ਸਾਰੀ ਇੱਦਾਂ ਇੱਦਾਂ ਪੈਰ ਹੀ ਮਲੀ ਜਾਵੇ ਇੱਦਾਂ ਇੱਦਾਂ ਮੈਂ ਕਿਹਾ ਹੋਰ ਇਹਨੇ 5 ਮਿੰਟ ਮਿਲਿਆ ਤੇ ਇਹਨੇ ਅੱਗ ਕੱਢ ਦੇਣੀ ਮਾਰੀ ਗਿਆ ਚਲੋ ਗਾਇਸ ਹੁਣ ਅਸੀਂ ਘੁੰਮ ਫਿਰ ਆਈਏ ਸਾਰਾ ਠੀਕ ਆ ਫਿਰ ਸਵੇਰ ਦੀ ਸੈਰ ਕਰ ਨਿਕਲ ਗਿਆ ਦੇਖੋ ਜੀ ਸਵੇਰ ਸਵੇਰ ਦਾ ਟਾਈਮ ਆ ਸਾਰੇ ਆਪਦੇ ਲੱਗ ਪਏ ਕੰਮ ਕੁੰਮ ਕਰਨ ਪੱਗਾਂ ਪੁੱਗਾਂ ਬੰਨਦੇ ਪਏ ਤਾਂ ਅਸੀਂ ਚੱਲੇ ਹਾਂ ਅੱਗੋਂ ਬ੍ਰੱਸ਼ ਪੇਸਟ ਲੈਣ ਹਾਂ ਇੱਧਰ ਨੂੰ ਚਲੋ ਆ ਜਾਓ ਗਾਇਸ ਆਪਾਂ ਇੱਥੇ ਲੈਣ ਆਏ ਹੋਏ ਹਾਂ ਬ੍ਰੱਸ਼ ਸਾਬਣ ਪੇਸਟ ਸਰ ਲੈਣ ਆਏ ਅਤੇ ਇੱਧਰ ਇਸ਼ਨਾਨ ਕਰਦੇ ਗਾਇਸ ਮਿਲ ਗਏ ਆਪਾਂ ਨੂੰ ਬ੍ਰੱਸ਼ ਪੇਸਟ ਦੇ ਆਇਲ ਹੁਣ ਜਾ ਕੇ ਪਹਿਲਾਂ ਬ੍ਰੱਸ਼ ਕਰਕੇ ਨਹਾਉਂਦੇ ਹਾਂ ਜਾ ਕੇ ਠੀਕ ਹੈ ਫਿਰ ਸਵੇਰ ਦਾ ਟਾਈਮ ਸ਼ੁਰੂ ਆਪਣਾ ਘੁੰਮਦੇ ਹਾਂ ਫਿਰ ਠੀਕ ਹੈ ਗਾਇਸ ਨਹਾ ਲਿਆ ਸਾਰੇ ਹੋ ਗਏ ਐਨ ਨੂੰ ਪ੍ਰਸ਼ਾਦਾ ਵੀ ਛਕ ਲਿਆ ਬ੍ਰੱਸ਼ ਬਰੁਸ਼ ਵੀ ਕਰ ਆਏ ਸੀਗੇ ਅਤੇ ਹੁਣ ਅਸੀਂ ਚੱਲੇ ਹਾਂ ਮੈਂ ਅੱਜ ਚੱਲ ਜਾਣਾ ਪਿੰਡ ਨੂੰ ਵਾਪਸ ਫਿਰ ਚੱਲ ਜਾਣਾ ਪਿੰਡ ਨੂੰ ਕਿਉਂਕਿ ਮੇਰਾ ਕਾਫੀ ਕੁਛ ਰਹਿੰਦਾ ਤੇ ਇਹਨਾਂ ਨੇ ਪਰਸੋਂ ਆ ਜਾਣਾ ਵਾ ਤੇ ਮੈਂ ਕਿਹਾ ਮੈਂ ਪਹਿਲਾਂ ਜਾਊਂਗਾ ਠੀਕ ਹੈ ਅੱਜ ਮੈਂ ਪਿੰਡ ਨੂੰ ਚੱਲ ਜਾਣਾ ਓਕੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਵਧੀਆ ਲੱਗੀ ਵੀਡੀਓ ਲਾਈਕ ਸਬਸਕ੍ਰਾਈਬ ਸ਼ੇਅਰ ਕਰਨਾ ਓਕੇ ਬਾਏ ਬਾਏ ਚਲੋ ਜੀ ਇਹ ਅੰਕਲ ਜੀ ਸਾਡੇ ਪਿੰਡ ਦੇ ਬਹੁਤ ਆਏ ਆ ਸਭ ਤੋਂ ਜ਼ਿਆਦਾ ਪਿੰਡ 'ਚ ਇਹੋ ਹੀ ਆਏ ਆ ਮੋਰਚੇ 'ਤੇ ਸਭ ਤੋਂ ਜ਼ਿਆਦਾ ਠੀਕ ਹੈ ਅਤੇ 1 ਸਾਲ 'ਚ ਕਿੰਨੇ ਕੁ ਗੇੜੇ ਲਾ ਤੇ ਤੁਸੀਂ 10 ਗੇੜੇ ਮਤਲਬ 3 ਮਹੀਨੇ ਮਤਲਬ 3 ਮਹੀਨੇ ਇੱਥੇ ਰਹੇ ਆ ਚਲੋ ਇਹ ਵੀ ਸੰਘਰਸ਼ ਆ ਜੀ ਇਹ ਨਾਮ ਲਿਖਿਆ ਜਾਣਾ ਇਤਿਹਾਸ ਵਿੱਚ ਠੀਕ ਹੈ ਅਸੀਂ ਵੀ ਆਏ ਸੀਗੇ ਸਾਲ ਪਹਿਲਾਂ 7 ਵੀਡੀਓ ਬਣਾਈਆਂ ਸੀਗੀਆਂ ਜੱਸ ਵਲੌਗ 'ਤੇ ਪਾਈਆਂ ਸੀ ਦੇਖ ਲਿਓ ਤੁਸੀਂ ਓਕੇ ਬਾਏ ਬਾਏ ਫੋਟੋ ਸ਼ੂਟ ਹੁੰਦਾ ਪਿਆ ਚਾ ਮੈਂ ਵੀ ਕਰਾਵਾਂ ਜੀ ਨਾ ਕਬੱਡੀ ਖੇਡਦੇ ਰਹੇ ਕਿਹੜੇ ਸਨ 'ਚ
ਤੇ ਬੋਡੀ ਬਹੁਤ ਆ ਸੱਚੀ ਮੈਂ ਨਾ ਵੇਖਾਂ ਬੜੇ ਸਟਰੋਂਗ ਆ ਤੇ ਆਪਾਂ ਪੰਜਾਂ ਲੜਾ ਕੇ ਵੇਹਣੇ ਆ 96 ਤੋਂ ਲੈ ਕੇ ਖੇਡੀਏ 2007 ਚਲੋ ਠੀਕ ਹੈ ਪੰਜਾਂ ਲੜਾ ਕੇ ਵੇਖਦੇ ਮੈਂ ਠੀਕ ਹੈ ਵੈਸੇ ਤੁਹਾਡੇ 'ਚ ਜ਼ੋਰ ਜ਼ਿਆਦਾ ਹੋਣਾ ਠੀਕ ਹੈ ਪੁਰਾਣੀਆਂ ਖੁਰਾਕਾਂ ਖਾਧੀਆਂ ਪਰ ਫਿਰ ਵੀ ਆਪਾਂ ਲੜਾ ਲੈਂਦੇ ਜਿੱਦਾਂ ਤੁਹਾਡਾ ਹੁਕਮ ਆ ਠੀਕ ਹੈ ਦੁਬਾਰਾ ਲੱਗ ਗਿਆ ਮੰਜਾ ਤਿੰਨ ਟਾਈਮਾਂ ਲਾਈਆਂ ਅਸੀਂ ਤਿੰਨ ਵਾਰੀਆਂ ਠੀਕ ਹੈ ਚਲੋ ਗਾਇਸ ਆਪਾਂ ਜਿੱਤ ਗਏ ਪੰਜਾ ਠੀਕ ਹੈ ਚਲੋ ਹੁਣ ਆਪਾਂ ਕਰਦੇ ਹਾਂ ਵਲੌਗ ਦਾ ਐਂਡ ਹੁਣ ਕਰਨਾ ਸੀ ਠੀਕ ਹੈ ਮੈਂ ਅੰਦਰ ਜਦੋਂ ਗਿਆ ਸੀ ਨਾ ਫੋਟੋ ਸ਼ੂਟ ਤੋਂ ਬਾਅਦ ਅਤੇ ਉਹਨਾਂ ਨੂੰ ਪਤਾ ਲੱਗਿਆ ਕਿ ਮੁੰਡਾ ਰੈਸਲਿੰਗ ਕਰਦਾ ਅਤੇ ਅੰਕਲ ਕਬੱਡੀ ਖੇਡਦੇ ਰਹੇ ਸੀਗੇ ਪੁਰਾਣੀਆਂ ਖੁਰਾਕਾਂ ਗਾਇਸ ਜ਼ੋਰ ਹੈਗਾ ਸੱਚੀ ਦੱਸਾਂ ਜ਼ੋਰ ਹੈਗਾ ਠੀਕ ਹੈ ਪੀਦਾ ਠੀਕ ਹੈ ਹਾਂਜੀ ਚਲੋ ਠੀਕ ਹੈ ਹੁਣ ਅਸੀਂ ਚਾਹ ਪੀ ਲਈਏ ਠੀਕ ਹੈ ਹੁਣ ਮੈਂ ਵੀਡੀਓ ਤੁਹਾਨੂੰ ਹੁਣੇ ਅਪਲੋਡ ਕਰਕੇ ਪਾ ਦਿੰਦਾ ਮੈਨੂੰ ਲੱਗਦਾ ਰੇਂਜ ਨਹੀਂ ਇੱਧਰ ਹੈਗੀ ਪਰੇ ਜਾਣਾ ਪੈਣਾ ਸਾਈਡ 'ਤੇ